ਮੈਂ ਕਿਸੇ ਦੇ ਭੈਣ ਨੂੰ ਵੀ ਸੁਹਾਗਣ ਨਹੀਂ ਬਣਨ ਦਿਆਂਗਾ। ਮੈਂ ਡੋਲੀਆਂ ਚੁੱਕ ਲਾਂਗਾ। ਅਸਲਾਮ ਅਲੈਕਮ, ਹੱਸਦੇ ਰਹੋ ਵਸਦੇ ਰਹੋ। ਮੈਂ ਤਾਰਕ ਸਾਨੀ ਤੇ ਤੁਸੀਂ ਵੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਰੈਬਰ ਇੰਟਰਟੇਨਮੈਂਟ ਪਲੱਸ। ਇੱਕ ਬੜੀ ਹੀ ਬਿਹਤਰੀਨ ਫਿਲਮ ਲੈ ਕੇ ਤੁਹਾਡੀ ਖਿਦਮਤ ਵਿੱਚ ਹਾਜ਼ਰ ਹੋ ਰਹੇ ਹੋ। ਬੜੀ ਸਰਚ ਔਰ ਬੜੀ ਤਲਾਸ਼ ਤੋਂ ਬਾਅਦ ਇਹ ਫਿਲਮ ਨੂੰ ਮਿਲੀ ਹੈ। ਉਸ ਸਿੰਘ ਦਾ ਨਾਂ ਹੈ ਵੈਸ਼ੀ ਡਾਕੂ। 12 ਫਰਵਰੀ 1982 ਬਰੋਜ ਜਿਮਾ ਰਿਲੀਜ਼ ਹੋਣ ਵਾਲੀ ਇੱਕ ਬਲੈਕ ਐਂਡ ਵਾਈਟ ਪੰਜਾਬੀ ਫਿਲਮ ਵੈਸ਼ੀ ਡਾਕੂ। ਇਸ ਫਿਲਮ ਦੇ ਅੰਦਰ ਦੱਸਿਆ ਗਿਆ ਕਿ ਇਨਸਾਨ ਰੋਟੀ ਵਾਸਤੇ ਕੀ ਕਰਦਾ। ਸੁਲਤਾਰਾ ਹੀ ਜਿਹੜਾ ਆਉਂਦਾ ਬਚਪਨ ਵਿੱਚ ਕਤਲ ਕਰਕੇ ਜੇਲ੍ਹ ਚਲਾ ਜਾਂਦਾ ਕਿਉਂਕਿ ਉਹ ਆਪਣੀ ਭੈਣ ਵਾਸਤੇ ਰੋਟੀ ਦੀ ਤਲਾਸ਼ 'ਚ ਆਉਂਦਾ ਔਰ ਇਸ ਦੌਰਾਨ ਉਹਦੇ ਕੋਲ ਕਤਲ ਹੋ ਜਾਂਦਾ ਔਰ ਉਹ 10-12 ਸਾਲ ਜੇਲ੍ਹ 'ਚ ਗੁਜ਼ਾਰਨ ਤੋਂ ਬਾਅਦ ਜੇਲ੍ਹ ਤੋਂ ਰਿਹਾਅ ਹੋ ਜਾਂਦਾ ਔਰ ਜੇਲ੍ਹ ਦੇ ਦੌਰਾਨ ਉਹ ਤਾਲੀਮ ਵੀ ਹਾਸਲ ਕਰਦਾ, ਹੁਨਰ ਵੀ ਸਿੱਖਦਾ ਔਰ ਜਦੋਂ ਜੇਲ੍ਹ ਤੋਂ ਰਿਹਾਅ ਹੁੰਦਾ ਜੇਲ੍ਹ ਔਰ ਉਹਨੂੰ ਸਰਟੀਫਿਕੇਟ ਔਰ ਜਿਹੜਾ ਉਹਦੇ ਹੁਨਰ ਦੇ ਸਬੂਤ ਹੁੰਦੇ ਨੇ ਉਹਨੂੰ ਪੇਸ਼ ਕਰਦਾ ਔਰ ਉਹਨੂੰ ਕਹਿੰਦਾ ਕਿ ਬਾਹਰ ਜਾ ਕੇ ਤੂੰ ਸ਼ਰੀਫਾਂ ਦੀ ਜ਼ਿੰਦਗੀ ਗੁਜ਼ਾਰਨੀ ਉਹ ਵਾਅਦਾ ਕਰਦਾ ਔਰ ਬਾਹਰ ਨਿਕਲ ਕੇ ਨੌਕਰੀ ਦੀ ਤਲਾਸ਼ ਕਰਦਾ। ਉਹ ਹਰ ਜਗ੍ਹਾ ਨੌਕਰੀ ਵਾਸਤੇ ਜਾਂਦਾ ਲੇਕਿਨ ਉਹਨੂੰ ਕੈਦੀ ਔਰ ਕਾਤਲ ਹੋਣ ਦੀ ਵਜ੍ਹਾ ਤੋਂ ਕਿਸੇ ਵੀ ਜਗ੍ਹਾ ਨੌਕਰੀ ਨਹੀਂ ਮਿਲਦੀ। ਉਹ ਵਾਪਸ ਜੇਲ੍ਹ ਕੋਲ ਜਾਂਦਾ ਔਰ ਜੇਲ੍ਹ ਉਹਨੂੰ ਉਹ ਡਿਗਰੀਆਂ ਵਾਪਸ ਕਰ ਦਿੰਦਾ ਔਰ ਆ ਕੇ ਜਿਹਨਾਂ ਬੰਦਿਆਂ ਨੇ ਉਸ ਨੂੰ ਦੁਤਕਾਰਿਆ ਆਉਂਦਾ ਉਹਨਾਂ ਨੂੰ ਉਹ ਕਤੀ ਬੰਦੇ ਨੂੰ ਕਤਲ ਕਰ ਦਿੰਦਾ ਔਰ ਦੋਵਾਂ ਨੂੰ ਜ਼ਖਮੀ ਕਰਕੇ ਫਰਾਰ ਹੋ ਜਾਂਦਾ ਔਰ ਘਰ ਚਲਾ ਜਾਂਦਾ। ਉਹਦੀ ਭੈਣ ਉਹਦੀ ਛੀਮਾ ਜਿਸਦਾ ਕਿਰਦਾਰ ਅਦਾਕਾਰ ਸ਼ੈਲਾ ਗਿੱਲ ਨੇ ਅਦਾ ਕੀਤਾ ਹੈ, ਜਿਹੜੀ ਪੀ ਟੀ ਵੀ ਦੀ ਬੜੀ ਮਸਰੂਫ ਆਰਟਿਸਟ ਸੀ। ਉਹਦੀ ਮਾਂ ਦਾ ਕਿਰਦਾਰ ਅਦਾਕਾਰ ਸੀਮਾ ਬੇਗਮ ਨੇ ਅਦਾ ਕੀਤਾ ਹੈ ਔਰ ਘਰ ਜਾਂਦਾ ਔਰ ਘਰ ਜਾ ਕੇ ਆਪਣੀ ਮਾਂ ਦੇ ਨਾਲ ਮੁਲਾਕਾਤ ਕਰਦਾ ਕਿ ਆਪਣਾ ਵਕਤ ਜ਼ਾਇਆ ਨਾ ਕਰ, ਇਸ ਲਈ ਕਿ ਤੂੰ ਮੈਨੂੰ ਗ੍ਰਿਫਤਾਰ ਨਹੀਂ ਕਰ ਸਕਣਾ, ਮੇਰਾ ਪਿੱਛਾ ਛੱਡ ਦੇ। ਔਰ ਜਿਹੜੀ ਨਾਜ਼ਲੀ ਹੁੰਦੀ ਹੈ, ਨਾਜ਼ਲੀ ਨੇ ਇਸ ਅੰਦਰ ਰਾਣੋ ਦਾ ਕਿਰਦਾਰ ਅਦਾ ਕੀਤਾ ਹੈ, ਜਿਹੜੀ ਕਿ ਯਾਵਰ ਸੁਲਤਾਨੀ ਦਾ ਸਿੰਘ ਦੇ ਨਾਮ ਯਾਵਰ ਹੁੰਦਾ, ਉਹ ਯਾਵਰ ਦਾ ਪਿਆਰ ਹੁੰਦੀ ਹੈ। ਖੈਰ ਉਹ ਜਾਂਦਾ ਮੁਲਾਕਾਤ ਹੁੰਦੀ ਹੈ, ਸਾਰੇ ਘਰ ਵਾਲੇ ਖੁਸ਼ ਹੁੰਦੇ ਨੇ। ਇਸ ਫਿਲਮ ਦੇ ਅੰਦਰ ਕਾਮੇਡੀ ਪੋਰਸ਼ਨ ਵਾਸਤੇ ਅਦਾਕਾਰ ਅਲੀ ਜਾਦ ਔਰ ਖਾਲਸ ਅਲੀ ਮੋਟਾ ਨੇ ਔਰ ਚੁਨ ਚੁਨ ਨੇ ਬੜੀ ਹੀ ਜ਼ਬਰਦਸਤ ਕਾਮੇਡੀ ਦਾ ਮੁਜ਼ਾਹਰਾ ਕੀਤਾ ਹੈ। ਔਰ ਜਗੀ ਮਲਕ ਨੇ ਸਿੰਘ ਦੇ ਅੰਦਰ ਚੌਧਰੀ ਸ਼ੀਦੇ ਦਾ ਕਿਰਦਾਰ ਅਦਾ ਕੀਤਾ, ਜਿਹੜਾ ਉਸ ਪਿੰਡ ਦਾ ਚੌਧਰੀ ਹੁੰਦਾ ਹੈ। ਉਹਦੀ ਟਸਲਬਾਦੀ ਜਿਹੜੀ ਯਾਵਰ ਦੇ ਨਾਲ ਸੁਲਤਾਨ ਰਾਜ ਦੇ ਨਾਲ ਹੁੰਦੀ ਹੈ, ਆਪਸ 'ਚ ਲੜਾਈ ਵੀ ਉਹਨਾਂ ਦੀ ਹੁੰਦੀ ਹੈ ਔਰ ਉਹ ਜਦੋਂ ਉਸਨੂੰ ਪਤਾ ਚੱਲਦਾ ਕਿ ਇੱਕ ਡਾਕੂ ਹੈ, ਪੁਲਿਸ ਉਹਦਾ ਪਿੱਛਾ ਕਰਦੀ ਹੈ। ਉਹਦੀ ਭੈਣ ਦੀ ਮੰਗਣੀ ਦਾ ਦਿਨ ਆਉਂਦਾ, ਯਾਵਰ ਸੁਲਤਾਨ ਰਾਜ ਦੀ ਭੈਣ ਦੀ ਮੰਗਣੀ ਦਾ ਦਿਨ ਆਉਂਦਾ, ਪੁਲਿਸ ਆ ਕੇ ਛਾਪਾ ਮਾਰਦੀ ਹੈ। ਉਸਦੀ ਭੈਣ ਦੀ ਜਿਹੜੀ ਮੰਗਣੀ ਉਹ ਖਤਮ ਹੋ ਜਾਂਦੀ ਹੈ। ਉਹਦੀ ਭੈਣ ਨੂੰ ਬੜਾ ਦੁੱਖ ਹੁੰਦਾ ਔਰ ਸੁਲਤਾਨ ਰਾਜ ਨੂੰ ਜਦੋਂ ਪਤਾ ਚੱਲਦਾ ਕਿ ਮੇਰੇ ਡਾਕੂ ਹੋਣ ਦੀ ਵਜ੍ਹਾ ਤੋਂ ਉਸਦੀ ਭੈਣ ਦੀ ਮੰਗਣੀ ਖਤਮ ਹੋ ਗਈ, ਉਹ ਦਿਲ ਵਿੱਚ ਤਹੀਆ ਕਰਦਾ ਕਿ ਮੈਂ ਕਿਸੇ ਸੁਹਾਗਣ ਨੂੰ ਵੀ ਵਸਣ ਨਹੀਂ ਦਿਆਂਗਾ। ਜਿੱਥੇ ਡੋਲੀ ਆਉਂਦੀ ਹੈ, ਜਿੱਥੇ ਬਾਰਾਤ ਆਉਂਦੀ, ਉਹ ਜਾ ਕੇ ਲੁੜਦਾ। ਔਰ ਇਸ ਫਿਲਮ ਦੇ ਅੰਦਰ ਮਹਿਬੂਬ ਵਾਲਾ ਨੇ ਵਿਲਮ ਦਾ ਕਿਰਦਾਰ ਅਦਾ ਕੀਤਾ ਤੇ ਪੁਲਿਸ ਨੂੰ ਗੋਲੀ ਦੇਣ ਦੇ ਵੱਲ ਇਸੇ ਸਕੂਲ 'ਚ ਮਹਿਬੂਬ ਆਲਮ। ਅਗਰ ਕਿਸੇ ਨੇ ਵਾਰਸ ਡਰਾਮਾ ਦੇਖਿਆ ਹੋਏਗਾ, ਉਸ ਦੌਰ ਦੀ ਵਾਰਸ ਡਰਾਮਾ ਬੜਾ ਹੀ ਪੀ ਟੀ ਵੀ ਦਾ ਸੁਪਰ ਹਿੱਟ ਡਰਾਮਾ ਸੀ ਔਰ ਜਦੋਂ ਇਹ ਡਰਾਮਾ ਚੱਲਦਾ ਸੀ ਦੁਕਾਨਾਂ ਕਾਰੋਬਾਰ ਲਾ ਕੇ ਸੁਨਸਾਨ ਹੋ ਜਾਂਦੇ। 8 ਵਜੇ ਡਰਾਮਾ ਚੱਲਦਾ ਸੀ, ਵਾਰਸ ਦਾ ਕਿਰਦਾਰ ਸੀ ਚੌਧਰੀ ਵਾਰਸ। ਉਹ ਕਿਰਦਾਰ ਜਿਹੜਾ ਨਾ ਮਹਿਬੂਬ ਆਲਮ ਨੇ ਅਦਾ ਕੀਤਾ ਸੀ, ਉਸਦਾ ਕਿਰਦਾਰ ਸੀ ਚੌਧਰੀ ਦਾ, ਜਿਹੜਾ ਕਿਰਦਾਰ ਮਹਿਬੂਬ ਆਲਮ ਨੇ ਅਦਾ ਕੀਤਾ ਸੀ। ਇਸ ਫਿਲਮ ਦੇ ਅੰਦਰ ਵੀ
ਜਿਹੜਾ ਵਿਲਨ ਦਾ ਕਿਰਦਾਰ ਹੈ ਉਹ ਮਹਿਬੂਬ ਆਲਮ ਨੇ ਅਦਾ ਕੀਤਾ ਹੈ ਔਰ ਅੱਛਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਉਹ ਮਿਆਰ 'ਤੇ ਕੋਈ ਪੂਰੇ ਨਹੀਂ ਉਤਰ ਸਕੇ ਜਿਹੜੇ ਪੁੱਤਰ ਵਿਲਨ ਉਹਨਾਂ ਦੀ ਜਿਹੜੀ ਕਾਰਕਰਦਗੀ ਹੋਣੀ ਚਾਹੀਦੀ ਸੀ ਉਹਦੇ 'ਤੇ ਨਹੀਂ ਪੂਰੇ ਉਤਰ ਸਕੇ ਔਰ ਉਸਮਾਨ ਪੀਰਜ਼ਾਦਾ ਨੇ ਇਸ ਫਿਲਮ ਦੇ ਅੰਦਰ ਇੰਸਪੈਕਟਰ ਦਾ ਕਿਰਦਾਰ ਅਦਾ ਕੀਤਾ ਜਿਹਦਾ ਨਾਮ ਇਕਬਾਲ ਹੁੰਦਾ ਹੈ ਔਰ ਮੁਸਰਤ ਸ਼ਾਹੀ ਨੇ ਬਿਊਟੀ ਦਾ ਕਿਰਦਾਰ ਅਦਾ ਕੀਤਾ ਜਿਹੜੀ ਕਿ ਕਜ਼ਨ ਹੁੰਦੀ ਹੈ ਇਕਬਾਲ ਦੀ ਔਰ ਆਪਸ ਵਿੱਚ ਇੱਕ ਦੂਜੇ ਨਾਲ ਪਿਆਰ ਕਰਦੇ ਹੈ ਜਿਹੜਾ ਯਾਵਰ ਹੁੰਦਾ ਉਹ ਵਹਿਸ਼ੀ ਡਾਕੂ ਬਣ ਜਾਂਦਾ ਔਰ ਪੁਲਿਸ ਉਸਦਾ ਪਿੱਛਾ ਕਰਦੀ ਹੈ ਉਹ ਚੌਧਰੀ ਵਾਰਸ ਦੀ ਹਵੇਲੀ 'ਤੇ ਜਾਂਦਾ ਚੌਧਰੀ ਵਾਰਸ ਉਹਨੂੰ ਪਨਾਹ ਦਿੰਦਾ ਔਰ ਉਹ ਪਨਾਹ ਲੈਣ ਤੋਂ ਬਾਅਦ ਮੁਖਤਲਿਫ ਜਗ੍ਹਾ ਡਾਕੇ ਮਾਰਦਾ ਮੁਖਤਲਿਫ ਲੋਕਾਂ ਨੂੰ ਉੱਡਦਾ ਪੁਲਿਸ ਮੁਸਲਸਲ ਉਸਦਾ ਪਿੱਛਾ ਕਰ ਰਹੀ ਹੁੰਦੀ ਹੈ ਔਰ ਇੱਕ ਐਸਾ ਮੋੜ ਆਉਂਦਾ ਇੱਕ ਐਸਾ ਉਹਦੀ ਜ਼ਿੰਦਗੀ 'ਤੇ ਮੋੜ ਆਉਂਦਾ ਕਿ ਉਹ ਆਪਣੀ ਭੈਣ ਦਾ ਰਿਸ਼ਤਾ ਕਰਨਾ ਚਾਹੁੰਦਾ ਲੇਕਿਨ ਪੂਰੇ ਇਲਾਕੇ 'ਚ ਪੂਰੇ ਪਿੰਡ ਦੇ ਵਿੱਚ ਕੋਈ ਐਸਾ ਸ਼ਖਸ ਨਹੀਂ ਹੁੰਦਾ ਜਿਹੜਾ ਉਹਦੀ ਭੈਣ ਨਾਲ ਸ਼ਾਦੀ ਕਰੇ ਕਿਉਂਕਿ ਉਹਦਾ ਵੀਰ ਜਿਹੜਾ ਹੁੰਦਾ ਨਾ ਉਹ ਡਾਕੂ ਹੁੰਦਾ ਯਾਵਰ ਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਉਹ ਪੁਲਿਸ ਇੰਸਪੈਕਟਰ ਕੋਲ ਜਾਂਦਾ ਉਸਮਾਨ ਪੀਰਜ਼ਾਦਾ ਕਰ ਉਸਨੂੰ ਕਹਿੰਦਾ ਕਿ ਮੈਂ ਤੈਨੂੰ ਆਪਣੀ ਗ੍ਰਿਫਤਾਰੀ ਦਿਆਂਗਾ ਲੇਕਿਨ ਤੂੰ ਮੇਰੇ ਨਾਲ ਵਾਅਦਾ ਕਰ ਮੇਰੇ ਗ੍ਰਿਫਤਾਰ ਹੋਣ ਤੋਂ ਪਹਿਲੇ ਤੂੰ ਮੇਰੀ ਭੈਣ ਦੇ ਨਾਲ ਵਿਆਹ ਕਰਾਂਗਾ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਆਖਰ ਫਰਜ਼ ਵਾਸਤੇ ਜਿਹੜਾ ਉਸਮਾਨ ਪੀਰਜ਼ਾਦਾ ਹੁੰਦਾ ਉਹਦੇ ਨਾਲ ਵਾਅਦਾ ਕਰਦਾ ਕਿ ਉਹਦੀ ਭੈਣ ਨਾਲ ਸ਼ਾਦੀ ਕਰੇਗਾ ਯਾਵਰ ਨੂੰ ਕਹਿੰਦਾ ਕਿ ਕੱਲ੍ਹ 12 ਵਜੇ ਮੈਂ ਆਪਣੀ ਭੈਣ ਨੂੰ ਲੈ ਕੇ ਆਵਾਂਗਾ ਦੁਲਹਨ ਬੁਲਾ ਕੇ ਤੂੰ ਉਹਦੇ ਨਾਲ ਸ਼ਾਦੀ ਕਰਨੀ ਹੈ ਅਤੇ ਉਸੇ ਟਾਈਮ ਮੈਂ ਤੈਨੂੰ ਗ੍ਰਿਫਤਾਰੀ ਦਿਆਂਗਾ ਉਹਨਾਂ ਦੇ ਦਰਮਿਆਨ ਮਾਹਦਾ ਆਉਂਦਾ ਔਰ ਜਦੋਂ ਉਹ ਭੈਣ ਨੂੰ ਸਵਾਗਨ ਬੁਲਾਉਣ ਵਾਸਤੇ ਜਾਂਦਾ ਔਰ ਜਿਹੜੀ ਨਾਜ਼ਲੀ ਆਉਂਦੀ ਹੈ ਉਸਨੂੰ ਜੱਗੀ ਮਲਕ ਜਿਹੜਾ ਆਉਂਦਾ ਸ਼ੀਦਾ ਉਹਨੂੰ ਚੁੱਕ ਕੇ ਲਿਆਂਦਾ ਔਰ ਚੁੱਕ ਕੇ ਲੈ ਕੇ ਆਉਂਦਾ ਉਹਨੂੰ ਇੱਜ਼ਤ ਲੁੱਟਦਾ ਔਰ ਉਸ ਤੋਂ ਬਾਅਦ ਉਹਨੂੰ ਕਤਲ ਕਰ ਦਿੰਦਾ ਔਰ ਜਦੋਂ ਯਾਵਰ ਕਾਰ ਜਾਣ ਤੋਂ ਪਹਿਲੇ ਨਾਜ਼ਲੀ ਰਾਣੋ ਨਾਲ ਮਿਲਣ ਜਾਂਦਾ ਤਾਂ ਉਹਦੀ ਲਾਸ਼ ਵੇਖ ਲੈਂਦਾ ਉਹਦੇ ਕੋਲ ਐਸੀ ਨਿਸ਼ਾਨੀ ਹੁੰਦੀ ਹੈ ਜਿਸ ਤੋਂ ਉਹਨੂੰ ਪਤਾ ਚੱਲ ਜਾਂਦਾ ਕਿ ਇਹ ਕਤਲ ਜਿਹੜਾ ਨਾ ਉਹ ਚੌਧਰੀ ਸ਼ੀਦੇ ਨੇ ਕੀਤਾ ਉਹ ਹਵੇਲੀ ਜਾਂਦਾ ਔਰ ਹਵੇਲੀ ਜਾ ਕੇ ਸ਼ੀਦੇ ਨੂੰ ਕਤਲ ਕਰ ਦਿੰਦਾ ਔਰ ਵਾਪਸ ਪੈਣ ਨੂੰ ਜਦੋਂ ਲੈ ਕੇ ਪਹੁੰਚ ਲਿਆਉਂਦਾ ਵੋਟੀ ਦਾ ਜੋੜਾ ਪਵਾ ਕੇ ਵਾਪਸ ਲੈ ਕੇ ਜਾਣ ਰਿਹਾ ਤਾਂ ਕਿ ਉਹਦੀ ਸ਼ਾਦੀ ਇੰਸਪੈਕਟਰ ਇਕਬਾਲ ਨਾਲ ਕਰਵਾ ਸਕੇ ਅਤੇ ਰਾਹ ਵਿੱਚ ਚੌਧਰੀ ਵਾਰਸ ਆ ਜਾਂਦਾ ਉਹਨਾਂ ਦੀ ਆਪਸ ਵਿੱਚ ਟਕਰਾਅ ਹੁੰਦਾ ਉਹਨਾਂ ਨੂੰ ਸਾਰਿਆਂ ਨੂੰ ਕਤਲ ਕਰ ਦਿੰਦਾ ਔਰ ਖੁਦ ਵੀ ਜ਼ਖਮੀ ਹੋ ਜਾਂਦਾ ਔਰ ਲੇਕਿਨ ਠੀਕ 12 ਵਜੇ ਉਹ ਥਾਣੇ 'ਚ ਦਾਖਲ ਹੋ ਜਾਂਦਾ ਔਰ ਆਪਣੀ ਭੈਣ ਨੂੰ ਉਹਦੇ ਹਵਾਲੇ ਕਰਕੇ ਖੁਦ ਹਲਾਕ ਹੋ ਜਾਂਦਾ ਇਹ ਫਿਲਮ ਯੂਟਿਊਬ 'ਤੇ ਮੌਜੂਦ ਹੈ ਅਗਰ ਤੁਹਾਨੂੰ ਮੇਰੀ ਮਾਲੂਮਾਤ ਅੱਛੀ ਲੱਗੀ ਹੋਵੇ ਮੇਰੇ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਅਤੇ ਨੈਕਸਟ ਵੀਡੀਓ ਤੱਕ ਰੱਬ ਰਾਖਾ।